ਦੋਸਤੋ, ਤੁਸੀਂ ਕਦੇ ਸੋਚਿਆ ਹੈ ਕਿ ਤੁਹਾਡੇ ਸਾਹਮਣੇ ਇੱਕ ਅਜਿਹੀ ਖੱਡ ਹੋਵੇ ਜਿਸ ਦੇ ਹੇਠਾਂ ਸ਼ਾਇਦ ਦੁਨੀਆ ਦਾ ਸਭ ਤੋਂ ਵੱਡਾ ਖਜ਼ਾਨਾ ਦੱਬਿਆ ਹੋ? ਤਾਂ ਫਿਰ ਤੁਸੀਂ ਕੀ ਕਰੋਗੇ? ਓਕ ਆਈਲੈਂਡ ਵਿੱਚ ਇੱਕ ਅਜਿਹੀ ਖੱਡ ਹੈ ਜਿਸ ਦੇ ਹੇਠਾਂ ਖਜ਼ਾਨੇ ਹੋਣ ਦੇ ਦਾਅਵੇ ਕੀਤੇ ਜਾਂਦੇ। ਓਕ ਆਈਲੈਂਡ ਕੈਨੇਡਾ ਦੇ ਨੋਵਾ ਸਕੋਚੀਆ ਪ੍ਰਾਂਤ ਵਿੱਚ ਇੱਕ ਛੋਟਾ ਜਿਹਾ ਆਈਲੈਂਡ ਹੈ। ਇਹ ਇਲਾਕਾ ਇਤਿਹਾਸਕ ਖਜ਼ਾਨਿਆਂ ਦੀਆਂ ਕਹਾਣੀਆਂ ਲਈ ਮਸ਼ਹੂਰ ਹੈ। ਲੋਕ ਮੰਨਦੇ ਹਨ ਕਿ ਇੱਥੇ ਕੋਈ ਵੱਡਾ ਖਜ਼ਾਨਾ ਦਫਨ ਹੈ ਤੇ ਕਈ ਸਾਲਾਂ ਤੋਂ ਲੋਕ ਇੱਥੇ ਖਜ਼ਾਨੇ ਦੀ ਤਲਾਸ਼ ਕਰ ਰਹੇ ਹਨ। ਪਰ ਜੋ ਵੀ ਇਸ ਖਜ਼ਾਨੇ ਨੂੰ ਲੱਭਣ ਦੀ ਕੋਸ਼ਿਸ਼ ਕਰਦਾ ਹੈ, ਉਹ ਜਾਂ ਤਾਂ ਖਾਲੀ ਹੱਥ ਵਾਪਸ ਆਉਂਦਾ ਹੈ ਜਾਂ ਕਿਸੇ ਅਣਹੋਣੀ ਦਾ ਸ਼ਿਕਾਰ ਹੋ ਜਾਂਦਾ ਹੈ। ਪਰ ਕੀ ਇੱਥੇ ਨਾਈਸ ਟੈਂਪਲਰ ਦਾ ਗੁਪਤ ਖਜ਼ਾਨਾ ਹੈ, ਜਾਂ ਫਿਰ ਕਿਸੇ ਸਮੁੰਦਰੀ ਡਾਕੂ ਦੀ ਦਫਨ ਕੀਤੀ ਹੋਈ ਦੌਲਤ, ਜਾਂ ਇਹ ਸਿਰਫ ਇੱਕ ਕਹਾਣੀ? ਇਹ ਇੱਕ ਅਜਿਹਾ ਰਹੱਸ ਹੈ ਜਿਸ ਨੇ ਵਿਗਿਆਨੀਆਂ ਤੋਂ ਲੈ ਕੇ ਖਜ਼ਾਨੇ ਦੀ ਖੋਜ ਕਰਨ ਵਾਲਿਆਂ ਤੱਕ ਸਭ ਨੂੰ ਹੈਰਾਨ ਕਰਕੇ ਰੱਖਿਆ। ਸਤਿ ਸ਼੍ਰੀ ਅਕਾਲ ਦੋਸਤੋ, ਕੀਓਵਿਸਟੀ ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਆਓ ਅੱਜ ਇਸ ਅਣਸੁਲਝੇ ਰਹੱਸ ਨੂੰ ਖੋਲ੍ਹਣ ਦੀ ਕੋਸ਼ਿਸ਼ ਕਰਦੇ ਹਾਂ। ਇਹ ਕਹਾਣੀ ਸਟਾਰਟ ਹੁੰਦੀ ਹੈ 1795 ਵਿੱਚ। ਡੈਨੀਅਨ ਮੈਗਨੀਜ਼ ਨਾਂ ਦਾ ਇੱਕ ਨੌਜਵਾਨ ਇਸ ਟਾਪੂ 'ਤੇ ਘੁੰਮਣ ਜਾਂਦਾ। ਜਦੋਂ ਉਹ ਉੱਥੇ ਘੁੰਮ ਰਿਹਾ ਹੁੰਦਾ ਹੈ ਤਾਂ ਉਸ ਨੂੰ ਇੱਕ ਅਜੀਬ ਖੱਡ ਦਿਖਦੀ ਹੈ ਜਿਸ ਵਿੱਚ ਰੱਸੀ ਅਤੇ ਪੁਲੀ ਲੱਗੀ ਹੋਈ ਸੀ। ਉਸ ਨੂੰ ਲੱਗਾ ਕਿ ਇੱਥੇ ਕੋਈ ਨਾ ਕੋਈ ਖਜ਼ਾਨਾ ਹੋ ਸਕਦਾ ਹੈ। ਉਸਨੇ ਇਹ ਆਪਣੇ ਦੋ ਦੋਸਤਾਂ ਨੂੰ ਦੱਸਿਆ, ਜਿਨ੍ਹਾਂ ਦਾ ਨਾਮ ਜੌਨ ਸਮਿਥ ਅਤੇ ਐਥਨੀ ਵੋਗਨ ਸੀ। ਉਹਨਾਂ ਤਿੰਨਾਂ ਨੇ ਉਸ ਜਗ੍ਹਾ ਬਾਰੇ ਕਈ ਕਹਾਣੀਆਂ ਸੁਣੀਆਂ ਸਨ। ਕਹਾਣੀਆਂ ਵਿੱਚ ਇਹ ਵੀ ਕਿਹਾ ਜਾਂਦਾ ਸੀ ਕਿ ਓਕ ਆਈਲੈਂਡ 'ਤੇ ਵਿਲੀਅਮ ਕਿਟ ਨਾਮ ਦੇ ਇੱਕ ਮਸ਼ਹੂਰ ਡਾਕੂ ਦਾ ਖਜ਼ਾਨਾ ਦੱਬਿਆ ਹੋਇਆ। ਲੋਕ ਕਹਿੰਦੇ ਸਨ ਕਿ ਸਮੁੰਦਰੀ ਡਾਕੂਆਂ ਦੇ ਸੁਨਹਿਰੀ ਦੌਰ ਵਿੱਚ ਓਕ ਆਈਲੈਂਡ ਡਾਕੂਆਂ ਲਈ ਖਜ਼ਾਨੇ ਨੂੰ ਲੁਕਾਉਣ ਲਈ ਇੱਕ ਸੁਰੱਖਿਅਤ ਥਾਂ ਸੀ। ਉਹਨਾਂ ਤਿੰਨਾਂ ਨੇ ਫੈਸਲਾ ਕੀਤਾ ਕਿ ਇਸ ਖੱਡ ਨੂੰ ਖੋਦ ਕੇ ਦੇਖਣਗੇ। ਉਹਨਾਂ ਨੇ ਜਦੋਂ ਖੋਦਣਾ ਸ਼ੁਰੂ ਕੀਤਾ ਤਾਂ ਥੋੜ੍ਹੀ ਖੁਦਾਈ ਕਰਨ ਤੋਂ ਬਾਅਦ ਹੀ ਉਹਨਾਂ ਨੂੰ ਕੁਝ ਪੱਥਰ ਦੇ ਟੁਕੜੇ ਮਿਲੇ। ਉਹਨਾਂ ਨੂੰ ਲੱਗਾ ਸ਼ਾਇਦ ਇਹ ਉੱਥੇ ਕਿਸੇ ਨੇ ਰੱਖੇ ਹੋਏ ਹਨ। ਇਹ ਦੇਖ ਕੇ ਉਹ ਬਹੁਤ ਹੀ ਖੁਸ਼ ਹੋਏ। ਉਹਨਾਂ ਨੇ ਸੋਚਿਆ ਕਿ ਇਹਨਾਂ ਪੱਥਰਾਂ ਦੇ ਹੇਠਾਂ ਹੀ ਖਜ਼ਾਨਾ ਦੱਬਿਆ ਹੋ ਸਕਦਾ। ਪਰ ਉਹਨਾਂ ਦੀ ਕਿਸਮਤ ਇੰਨੀ ਵਧੀਆ ਨਹੀਂ ਸੀ। ਪੱਥਰਾਂ ਨੂੰ ਹਟਾਉਣ ਤੋਂ ਬਾਅਦ ਉਹਨਾਂ ਨੂੰ ਸਿਰਫ ਮਿੱਟੀ ਹੀ ਮਿਲੀ। ਪਰ ਫਿਰ ਵੀ ਉਹਨਾਂ ਨੇ ਹਾਰ ਨਹੀਂ ਮੰਨੀ। ਉਹ ਹੋਰ ਖੁਦਾਈ ਕਰਦੇ ਗਏ ਅਤੇ ਜਿਵੇਂ ਜਿਵੇਂ ਉਹ ਅੰਦਰ ਜਾਂਦੇ ਗਏ, ਉਹਨਾਂ ਨੂੰ ਖਜ਼ਾਨੇ ਦੇ ਹੋਰ ਸੁਰਾਗ ਮਿਲਦੇ ਗਏ। ਖੱਡ ਦੇ ਅੰਦਰ ਉਹਨਾਂ ਨੂੰ ਇੱਕ ਕੁਦਾਲ ਮਿਲੀ ਤੇ ਆਸ-ਪਾਸ ਹੋਰ ਖੁਦਾਈ ਦੇ ਨਿਸ਼ਾਨ ਵੀ ਮਿਲੇ, ਜੋ ਸ਼ਾਇਦ ਡਾਕੂਆਂ ਦੁਆਰਾ ਬਣਾਏ ਗਏ ਸਨ। ਲਗਭਗ 12 ਫੁੱਟ ਦੀ ਡੂੰਘਾਈ ਤੱਕ ਪਹੁੰਚਣ ਤੋਂ ਬਾਅਦ ਉਹਨਾਂ ਦੇ ਸਾਹਮਣੇ ਇੱਕ ਲੱਕੜੀ ਦਾ ਪਲੇਟਫਾਰਮ ਆਇਆ। ਉਹਨਾਂ ਨੂੰ ਯਕੀਨ ਹੋ ਗਿਆ ਕਿ ਉਹਨਾਂ ਨੂੰ ਖਜ਼ਾਨਾ ਮਿਲ ਗਿਆ ਹੈ। ਪਰ ਇੱਕ ਵਾਰ ਫਿਰ ਉਸ ਪਲੇਟਫਾਰਮ ਨੂੰ ਹਟਾਉਣ ਤੋਂ ਬਾਅਦ ਉਹਨਾਂ ਨੂੰ ਕੁਝ ਨਹੀਂ ਮਿਲਿਆ। ਉਹਨਾਂ ਨੇ ਫਿਰ ਵੀ ਹਾਰ ਨਹੀਂ ਮੰਨੀ। ਉਹ ਹੋਰ ਖੁਦਾਈ ਕਰਦੇ ਰਹੇ। 30 ਫੁੱਟ ਦੀ ਡੂੰਘਾਈ ਤੱਕ ਖੁਦਾਈ ਕਰਨ ਤੋਂ ਬਾਅਦ ਵੀ ਉਹਨਾਂ ਨੂੰ ਕੁਝ ਨਹੀਂ ਮਿਲਿਆ। ਆਖਿਰਕਾਰ ਉਹਨਾਂ ਨੇ ਆਪਣਾ ਮਿਸ਼ਨ ਛੱਡ ਦਿੱਤਾ। ਪਰ 1802 ਵਿੱਚ ਜੌਨ ਸਮਿਥ ਅਤੇ ਸੈਮਨ ਲਿੰਡਸ ਨੇ ਇੱਕ ਕੰਪਨੀ ਬਣਾਈ। ਇੱਕ ਵਾਰ ਫਿਰ ਓਕ ਆਈਲੈਂਡ ਦੇ ਖਜ਼ਾਨੇ ਦੀ ਖੋਜ ਕਰਨੀ ਸ਼ੁਰੂ ਕਰ ਦਿੱਤੀ। ਜਦੋਂ ਉਹ ਹਾਰ ਮੰਨਣ ਵਾਲੇ ਸਨ ਤਾਂ ਅਚਾਨਕ ਉਹਨਾਂ ਨੂੰ ਲਗਭਗ 90 ਫੁੱਟ ਦੀ ਗਹਿਰਾਈ 'ਤੇ ਇੱਕ ਪੱਥਰ ਮਿਲਿਆ, ਜਿਸ 'ਤੇ ਅਣਜਾਣ ਭਾਸ਼ਾ ਵਿੱਚ ਕੁਝ ਅਜੀਬ ਸੰਕੇਤ ਅਤੇ ਚਿੰਨ੍ਹ ਬਣੇ ਹੋਏ ਸਨ। ਇਸ ਨੂੰ ਸਮਝਣ ਤੋਂ ਬਾਅਦ ਉਹਨਾਂ ਨੂੰ ਪਤਾ ਲੱਗਿਆ ਕਿ ਇਸ 'ਤੇ ਲਿਖਿਆ ਹੈ ਕਿ ਅਗਰ ਤੁਸੀਂ 40 ਫੁੱਟ ਹੋਰ ਖੁਦਾਈ ਕਰੋਗੇ ਤਾਂ ਤੁਹਾਨੂੰ ਖਜ਼ਾਨਾ ਜ਼ਰੂਰ ਮਿਲੂ। ਇਸ ਨੂੰ ਦੇਖ ਕੇ ਪੂਰੀ ਟੀਮ ਵਿੱਚ ਇੱਕ ਨਵਾਂ ਉਤਸ਼ਾਹ ਆ ਗਿਆ। ਉਹਨਾਂ ਨੇ ਹੋਰ ਤੇਜ਼ੀ ਨਾਲ ਖੁਦਾਈ ਕਰਨੀ ਸ਼ੁਰੂ ਕਰ ਦਿੱਤੀ। ਪਰ ਓਕ ਆਈਲੈਂਡ ਦੇ ਕੁਝ ਹੋਰ ਹੀ ਇਰਾਦੇ ਸਨ। ਪਾਣੀ ਨੇ ਪੂਰੀ ਖੋਜ ਸਾਈਟ ਨੂੰ ਭਰ ਦਿੱਤਾ ਅਤੇ ਉਹਨਾਂ ਦੇ ਸਾਰੇ ਟੂਲਸ ਨੂੰ ਖਰਾਬ ਕਰ ਦਿੱਤਾ। ਨਾ ਚਾਹੁੰਦੇ ਹੋਏ ਵੀ ਟੀਮ ਨੂੰ ਆਪਣੀ ਖੋਜ ਰੁਕਣੀ ਪਈ। ਫਿਰ 1849 ਵਿੱਚ ਇੱਕ ਹੋਰ ਟੀਮ ਨੇ ਓਕ ਆਈਲੈਂਡ ਦੀ ਇਸ ਚੁਣੌਤੀ ਨੂੰ ਸਵੀਕਾਰ ਕੀਤਾ ਅਤੇ ਇੱਕ ਵਾਰ ਫਿਰ ਖੁਦਾਈ ਕਰਨੀ ਸ਼ੁਰੂ ਕੀਤੀ। ਇਸ ਵਾਰ ਉਹਨਾਂ ਨੇ ਇੱਕ ਹੈਰਾਨ ਕਰਨ ਵਾਲੀ ਖੋਜ ਕੀਤੀ। ਆਖਿਰਕਾਰ ਇੰਨੇ ਸਾਲਾਂ ਦੀ ਮਿਹਨਤ ਤੋਂ ਬਾਅਦ ਉਹਨਾਂ ਨੂੰ ਖੱਡੇ ਵਿੱਚੋਂ ਇੱਕ ਸੋਨੇ ਦੀ ਚੇਨ ਮਿਲੀ। ਉਹਨਾਂ ਨੂੰ ਯਕੀਨ ਸੀ ਕਿ ਬਸ ਥੋੜ੍ਹੀ ਖੁਦਾਈ ਕਰਨ ਦੀ ਲੋੜ ਹੈ ਤੇ ਖਜ਼ਾਨਾ ਉਹਨਾਂ ਦੇ ਹੱਥ ਲੱਗ ਜਾਣਾ ਹੈ। ਪਰ ਅਚਾਨਕ ਖੱਡੇ ਦਾ ਅੰਦਰਲਾ ਹਿੱਸਾ ਢਹਿ ਗਿਆ ਅਤੇ ਇਸ ਵਿੱਚ ਸਮੁੰਦਰ ਦਾ ਪਾਣੀ ਭਰਨ ਲੱਗ ਪਿਆ।
ਖੱਡ ਫਿਰ ਪੂਰੀ ਤਰ੍ਹਾਂ ਪਾਣੀ ਨਾਲ ਭਰ ਗਈ। ਹੁਣ ਖਜ਼ਾਨੇ ਤੱਕ ਪਹੁੰਚਣਾ ਹੋਰ ਵੀ ਮੁਸ਼ਕਲ ਹੋ ਗਿਆ ਸੀ। ਇਹ ਇੰਨਾ ਹੈਰਾਨ ਕਰਨ ਵਾਲਾ ਸੀ ਕਿ ਜਿੰਨੀ ਵਾਰ ਵੀ ਇਸ ਖਜ਼ਾਨੇ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਗਈ, ਹਰ ਵਾਰ ਕੋਈ ਨਾ ਕੋਈ ਘਟਨਾ ਹੋ ਜਾਂਦੀ ਸੀ ਅਤੇ ਖੱਡ ਦੁਬਾਰਾ ਪਾਣੀ ਨਾਲ ਭਰ ਜਾਂਦੀ ਸੀ। ਹੁਣ ਲੋਕ ਇਹ ਵੀ ਕਹਿਣ ਲੱਗ ਪਏ ਸਨ ਕਿ ਇਸ ਖਜ਼ਾਨੇ 'ਤੇ ਕੋਈ ਸ਼ਰਾਬ ਹੈ। ਜਦੋਂ ਸ਼ਰਾਬ ਦੀਆਂ ਕਹਾਣੀਆਂ ਫੈਲਣ ਲੱਗੀਆਂ ਤਾਂ ਲੋਕਾਂ ਦੀ ਦਿਲਚਸਪੀ ਹੋਰ ਵੱਧ ਗਈ। ਹੁਣ ਇਸ ਟਾਪੂ 'ਤੇ ਆਉਣ ਵਾਲਿਆਂ ਦੀ ਗਿਣਤੀ ਦੁੱਗਣੀ ਹੋ ਗਈ। ਇੰਨੀ ਆਲੋਚਨਾ ਮਿਲਣ ਦੇ ਬਾਵਜੂਦ ਵੀ ਓਕ ਆਈਲੈਂਡ ਦੇ ਖਜ਼ਾਨੇ ਦੀਆਂ ਕਹਾਣੀਆਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਸਨ। 20ਵੀਂ ਸਦੀ ਵਿੱਚ ਓਕ ਆਈਲੈਂਡ ਹੋਰ ਵੀ ਮਸ਼ਹੂਰ ਹੋ ਗਿਆ। ਇਸ ਸਮੇਂ ਤੱਕ ਸੈਂਕੜੇ ਲੋਕ ਉੱਥੇ ਜਾ ਚੁੱਕੇ ਸਨ, ਪਰ ਖਾਲੀ ਹੱਥ ਹੀ ਵਾਪਸ ਆ ਰਹੇ ਸਨ। ਪਰ 1970 ਤੱਕ ਟੈਕਨੋਲੋਜੀ ਵਿੱਚ ਕਈ ਤਰੱਕੀਆਂ ਹੋ ਚੁੱਕੀਆਂ ਸਨ। ਹੁਣ ਖੱਡੇ ਵਿੱਚ ਵੱਖ-ਵੱਖ ਕਿਸਮਾਂ ਦੇ ਕੈਮਰੇ ਭੇਜੇ ਗਏ ਤਾਂ ਜੋ ਅੰਦਰ ਕੀ ਹੈ ਇਸ ਦਾ ਪਤਾ ਲਗਾਇਆ ਜਾ ਸਕੇ। ਕਿਹਾ ਜਾਂਦਾ ਹੈ ਕਿ ਕੈਮਰੇ ਵਿੱਚ ਖਜ਼ਾਨੇ ਦੇ ਬਕਸੇ ਦੀਆਂ ਫੋਟੋਆਂ ਮਿਲੀਆਂ ਸਨ ਅਤੇ ਨਾਲ ਹੀ ਇਨਸਾਨਾਂ ਦੀਆਂ ਹੱਡੀਆਂ ਵੀ ਦੇਖੀਆਂ ਗਈਆਂ ਸਨ, ਪਰ ਇਸ ਦਾ ਵੀ ਕੋਈ ਪੱਕਾ ਸਬੂਤ ਕਦੇ ਵੀ ਨਹੀਂ ਦਿੱਤਾ ਗਿਆ ਅਤੇ ਰਹੱਸ ਹੋਰ ਵੀ ਡੂੰਘਾ ਹੁੰਦਾ ਗਿਆ। ਪਿਛਲੇ ਕੁਝ ਸਾਲਾਂ ਵਿੱਚ ਹਿਸਟਰੀ ਟੀਵੀ ਚੈਨਲ ਨੇ ਆਪਣੀ ਟੀਵੀ ਸੀਰੀਜ਼ ਵਿੱਚ ਰਿਕ ਅਤੇ ਮਾਰਟੀ ਰਾਹੀਂ ਓਕ ਆਈਲੈਂਡ ਦੇ ਖਜ਼ਾਨੇ ਦੇ ਰਹੱਸ ਨੂੰ ਸੁਲਝਾਉਣ ਦੀ ਕੋਸ਼ਿਸ਼ ਕੀਤੀ। ਹਾਈ-ਟੈਕ ਉਪਕਰਨਾਂ ਨਾਲ ਉਹਨਾਂ ਨੇ ਕਈ ਪੁਰਾਣੀਆਂ ਚੀਜ਼ਾਂ ਖੋਜੀਆਂ ਹਨ। ਉਹਨਾਂ ਨੂੰ ਪੁਰਾਣੇ ਸਮੇਂ ਦਾ ਈਸਾਈ ਕ੍ਰਾਸ, ਪੁਰਾਣੇ ਟੂਲਸ ਅਤੇ ਟਾਪੂ ਦੇ ਸਤਹ 'ਤੇ ਹੋਰ ਰਸਮੀ ਢਾਂਚੇ ਮਿਲੇ ਹਨ ਜੋ ਇਹ ਦੱਸਦੇ ਹਨ ਕਿ ਓਕ ਆਈਲੈਂਡ ਦਾ ਇਤਿਹਾਸ ਕਾਫੀ ਦਿਲਚਸਪ ਰਿਹਾ ਹੈ। ਉਹਨਾਂ ਨੇ ਉਹ ਸਭ ਕੁਝ ਲੱਭ ਲਿਆ ਹੈ ਜੋ ਓਕ ਆਈਲੈਂਡ ਦੇ ਇਤਿਹਾਸ ਨੂੰ ਰੋਚਕ ਬਣਾ ਸਕਦਾ ਹੈ, ਪਰ ਇੰਨੇ ਪੈਸੇ ਖਰਚਣ ਦੇ ਬਾਵਜੂਦ ਵੀ ਖਜ਼ਾਨੇ ਦਾ ਕੋਈ ਸੁਰਾਗ ਨਹੀਂ ਮਿਲਿਆ। ਦੋਸਤੋ, ਇਹ ਖਜ਼ਾਨਾ ਕਿਸੇ ਦੇ ਹੱਥ ਨਹੀਂ ਲੱਗਿਆ ਤੇ ਨਾ ਹੀ ਕਿਸੇ ਖਜ਼ਾਨੇ ਦਾ ਕੋਈ ਸਬੂਤ ਮਿਲਿਆ ਅਤੇ ਜੋ ਵੀ ਚੀਜ਼ਾਂ ਮਿਲੀਆਂ ਸਨ ਉਹਨਾਂ ਨੂੰ ਵੀ ਨਕਲੀ ਦੱਸ ਦਿੱਤਾ ਜਾਂਦਾ ਸੀ। ਸਵਾਲ ਕਰਨ ਵਾਲਿਆਂ ਨੇ ਇਤਿਹਾਸਕ ਰਿਕਾਰਡਾਂ ਦੀ ਸੱਚਾਈ 'ਤੇ ਵੀ ਸ਼ੱਕ ਪ੍ਰਗਟ ਕੀਤਾ ਹੈ। ਖਜ਼ਾਨੇ ਦੀਆਂ ਅਸਲ ਕਹਾਣੀਆਂ ਅਤੇ ਦਸਤਾਵੇਜ਼ 1860 ਤੋਂ ਨੋਟ ਕੀਤੇ ਜਾਣ ਲੱਗੇ ਸਨ। ਇਸ ਤੋਂ ਪਹਿਲਾਂ ਕੀ ਹੋਇਆ ਸੀ ਇਸ ਦਾ ਕੋਈ ਪੱਕਾ ਸਬੂਤ ਨਹੀਂ ਹੈ। ਕਿਹਾ ਜਾਂਦਾ ਹੈ ਕਿ 1849 ਵਿੱਚ ਸੋਨੇ ਦੀ ਚੇਨ ਮਿਲਣ ਦੀ ਕਹਾਣੀ ਜਾਂ 1802 ਦੇ ਵਿੱਚ ਉਸ ਰਸਮੀ ਪੱਤਰ ਦੀ ਕਹਾਣੀ, ਇਹ ਸਭ ਨਕਲੀ ਕਹਾਣੀਆਂ ਤਾਂ ਜੋ ਓਕ ਆਈਲੈਂਡ ਦਾ ਨਾਮ ਹੋਰ ਮਸ਼ਹੂਰ ਕੀਤਾ ਜਾ ਸਕੇ। ਕਈ ਲੋਕ ਮੰਨਦੇ ਹਨ ਕਿ ਇੱਥੇ ਬਲੈਕਬੀਅਰ ਨਾਂ ਦੇ ਇੱਕ ਸਮੁੰਦਰੀ ਲੁਟੇਰੇ ਨੇ ਇੱਥੇ ਖਜ਼ਾਨਾ ਦਫਨ ਕੀਤਾ ਹੋ ਸਕਦਾ ਹੈ। ਬਲੈਕਬੀਅਰ ਨੇ ਕਦੀ ਕਿਹਾ ਸੀ, ਮੈਂ ਆਪਣਾ ਖਜ਼ਾਨਾ ਇੱਕ ਐਸੀ ਜਗ੍ਹਾ 'ਤੇ ਲੁਕਾਇਆ ਹੈ ਜਿਸ ਨੂੰ ਸਿਰਫ ਮੇਰੀ ਆਤਮਾ ਹੀ ਲੱਭ ਸਕਦੀ। ਤੇ 23ਵੀਂ ਸਦੀ ਦੇ ਧਾਰਮਿਕ ਯੋਧੇ ਨਾਈਟਸ ਟੈਂਪਲਰ ਦੇ ਬਾਰੇ ਵੀ ਅੰਦਾਜ਼ਾ ਲਗਾਇਆ ਜਾਂਦਾ ਹੈ ਕਿ ਉਹਨਾਂ ਨੇ ਸੋਨੇ, ਚਾਂਦੀ ਅਤੇ ਧਾਰਮਿਕ ਹਥਿਆਰ ਇੱਥੇ ਲੁਕੋਏ ਹੋ ਸਕਦੇ ਹਨ। ਇਹ ਸ਼ੱਕ ਇਸ ਗੱਲ ਤੋਂ ਆਉਂਦੀ ਹੈ ਕਿ ਉਹਨਾਂ ਨੇ ਮੱਧ ਯੁੱਗ ਵਿੱਚ ਮਿਸਰ ਅਤੇ ਯੂਰਪ ਵਿੱਚ ਖਜ਼ਾਨਿਆਂ ਦੀ ਸੰਭਾਲ ਕੀਤੀ ਸੀ। ਕੁਝ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਇੱਥੇ ਵਿਲੀਅਮ ਸ਼ੇਕਸਪੀਅਰ ਦੇ ਗੁੰਮ ਹੋਏ ਲੇਖ ਦੱਬੇ ਹੋਏ ਹਨ, ਪਰ ਇਹ ਵੀ ਥਿਊਰੀ ਕਿਸੇ ਵੀ ਹਾਲਤ ਵਿੱਚ ਸਹੀ ਨਹੀਂ ਹੋ ਸਕਦੀ। ਪਰ ਹੋ ਸਕਦਾ ਹੈ ਕਿ ਇਸ ਥਿਊਰੀ ਦੀ ਤਰ੍ਹਾਂ ਹੋਰ ਥਿਊਰੀਆਂ ਵੀ ਨਕਲੀ ਹੋਣ ਅਤੇ ਸਿਰਫ ਕਹਾਣੀਆਂ ਬਣਾਉਣ ਲਈ ਕਹੀਆਂ ਗਈਆਂ। ਤੇ ਇਹ ਵੀ ਕਿਹਾ ਜਾਂਦਾ ਹੈ ਕਿ 16ਵੀਂ ਤੇ 17ਵੀਂ ਸਦੀ ਵਿੱਚ ਸਪੇਨੀ ਜਹਾਜ਼ ਪੂਰਬੀ ਤੱਟ ਦੇ ਨੇੜੇ ਚੱਲਦੇ ਸਨ ਅਤੇ ਇਹ ਵੀ ਸੰਭਾਵਨਾ ਹੈ ਕਿ ਕਿਸੇ ਸਪੇਨੀ ਜਹਾਜ਼ ਦਾ ਖਜ਼ਾਨਾ ਇੱਥੇ ਦੱਬਿਆ ਹੋ ਸਕਦਾ ਹੈ। ਕਹਾਣੀਆਂ ਇੱਥੇ ਹੀ ਨਹੀਂ ਰੁਕਦੀਆਂ। ਇੱਕ ਪੁਰਾਣੀ ਕਹਾਣੀ ਮੁਤਾਬਿਕ ਓਕ ਆਈਲੈਂਡ ਦਾ ਖਜ਼ਾਨਾ ਤਦ ਤੱਕ ਨਹੀਂ ਮਿਲੂਗਾ ਜਦ ਤੱਕ 7 ਲੋਕਾਂ ਦੀ ਇਸ ਖਜ਼ਾਨੇ ਦੌਰਾਨ ਮੌਤ ਨਹੀਂ ਹੁੰਦੀ। ਅਜਿਹਾ ਕਿਹਾ ਜਾਂਦਾ ਹੈ ਕਿ ਅੱਜ ਤੱਕ 6 ਲੋਕ ਇਸ ਖਜ਼ਾਨੇ ਦੀ ਖੋਜ ਦੌਰਾਨ ਮਰ ਚੁੱਕੇ ਹਨ। ਪਰ ਇਹ ਵੀ ਹੋ ਸਕਦਾ ਹੈ ਕਿ ਸਮੁੰਦਰ ਦੇ ਕਾਰਨ ਉਹ ਸਿੰਗ ਹੋਲ ਕੁਦਰਤੀ ਤੌਰ 'ਤੇ ਬਣਿਆ ਹੋਵੇ। ਮਾਹਿਰਾਂ ਦਾ ਇਹ ਵੀ ਕਹਿਣਾ ਹੈ ਕਿ ਆਈਲੈਂਡ 'ਤੇ ਅਕਸਰ ਇਸ ਤਰ੍ਹਾਂ ਦੇ ਸਿੰਗ ਹੋਲ ਬਣਦੇ ਰਹਿੰਦੇ ਹਨ ਅਤੇ ਉਹ ਜਹਾਜ਼ ਦੇ ਮਲਬੇ ਅਤੇ ਹੋਰ ਕੂੜੇ ਨੂੰ ਆਪਣੇ ਅੰਦਰ ਸਮਾ ਲੈਂਦੇ ਹਨ ਤੇ ਬਾਅਦ ਵਿੱਚ ਲੋਕਾਂ ਨੂੰ ਲੱਗਦਾ ਹੈ ਕਿ ਇੱਥੇ ਕੋਈ ਗੁਪਤ ਖਜ਼ਾਨਾ ਦੱਬਿਆ ਹੋਇਆ ਹੈ। ਇੱਥੋਂ ਤੱਕ ਕਿ ਜਿਹੜੀਆਂ ਪੁਰਾਣੀਆਂ ਚੀਜ਼ਾਂ ਉੱਥੇ ਖੋਜੀਆਂ ਗਈਆਂ ਸਨ ਉਹ ਸ਼ਾਇਦ ਉੱਥੇ ਸਮੁੰਦਰ ਦੇ ਪਾਣੀ ਕਾਰਨ ਪਹੁੰਚੀਆਂ ਸਨ। ਪਰ ਅਜੇ ਵੀ ਹਜ਼ਾਰਾਂ ਲੋਕ ਇਹ ਮੰਨਣ ਲਈ ਤਿਆਰ ਨਹੀਂ ਹਨ ਕਿ ਓਕ ਆਈਲੈਂਡ 'ਤੇ ਕੋਈ ਖਜ਼ਾਨਾ ਨਹੀਂ ਹੈ। ਓਕ ਆਈਲੈਂਡ ਮਨੀ ਪਿਟ
ਇਤਿਹਾਸ ਦਾ ਇੱਕ ਵੱਡਾ ਅਣਸੁਲਝਿਆ ਭੇਦ ਬਣਿਆ ਹੋਇਆ ਹੈ। ਕੀ ਤੁਸੀਂ ਮੰਨਦੇ ਹੋ ਕਿ ਇੱਥੇ ਖਜ਼ਾਨਾ ਲੁਕਿਆ ਹੋ ਸਕਦਾ ਹੈ? ਤੇ ਕੀ ਤੁਸੀਂ ਇਸ ਟਾਪੂ ਬਾਰੇ ਪਹਿਲਾਂ ਕਦੀ ਸੁਣਿਆ ਸੀ? ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨ ਦੇ ਨਾਲ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਅੱਜ ਦੇ ਲਈ ਬਸ ਇੰਨਾ ਹੀ। ਸਤਿ ਸ਼੍ਰੀ ਅਕਾਲ।